مذاکرین عذاب خطاب فرمائیں گے یکم جون انہی جیل بروز کو اسی امام بارگاہ میں اسلامہ مجلس سے عذاب نہ کرو. میزبان کا بٹی چک نس جلال پور بٹیاں مجلس اعضا ٹھیک 8 بجے رات شروع ہو جائے گی, جس میں جناب کامران عباس بھی ہے, علی عباس عسکری, رضوان حیدر قیامت اور آخر میں ملک کے نامور نوئے خان ذیشان جعفری اور قربان جعفری وہ نوئے خانی کریں گے, ماتمداری ہوگی. اب آپ کے سامنے بہت ہی پیاری ذاکری قاری القصید جناب گلفام ساجد آف بہانا اور ان کے بعد شہر آل عمران قاری القصید جناب عباس رضا جنوی آف لاہور اور ان کے بعد جناب فرحان علی وارث صاحب اور ان کے بعد جناب حب علی آف سندھ وہ مولا کا جشن پڑھیں گے. جناب گلفام ساجد آپ بوانا ہاتھ بلند کر کے حاضری
ਤੁਹਾਡੇ ਚਿਹਰੇ ਦੀਆਂ ਜ਼ਿਆਦਾ ਹੋ ਗਈਆਂ। ਸਿੱਧਾ ਮਾਲਕਾਂ ਦੇ ਖੁਸ਼ੀਆਂ ਦੇ ਦਿਨ ਆਵਾਜ਼ ਪਹਿਲੇ ਤੁਸੀਂ ਕਰ ਲਿਆਉਣਾ ਜ਼ਿਆਦਾ ਜਗਰਾਤੇ ਚੁੱਲਾ ਸਾਹਿਬ ਮੌਜੂਦ ਨੇ। ਦੋ ਦਿਨ ਪਹਿਲੇ ਉੱਥੇ ਸਾਡੇ ਇਲਾਕੇ ਪੜ੍ਹ ਕੇ ਆਏ, ਬੜਾ ਸੋਹਣਾ ਪੜ੍ਹਿਆ ਨੇ ਅਤੇ ਸਾਰੀ ਰਾਤ ਹੀ ਜਾਗਣਾ ਹੁਣ ਪਤੇ ਜਾਗਣ ਨਾਲ ਬੰਦੇ ਦਾ ਗਲਾ ਖਰਾਬ ਹੋ ਸਕਦਾ, ਲੇਕਿਨ ਇੱਕ ਮੂਮਨ ਦੁਆ ਕਰ ਛੱਡੇ ਨਾ ਕਿ ਉਹ ਐਸੀ ਕੋਈ ਮੁਸੀਬਤ ਹੈ ਹੀ ਨਹੀਂ ਕਿ ਜਿਹੜੀ ਹੱਲ ਨਾ ਹੋ। ਠੀਕ ਹੈ, ਮੁਸੀਬਤਾਂ ਦਾ ਵਿੱਚੋਂ ਅਗਰ ਜਨਾਬ ਦਾ ਮੂਡ ਹੈ ਤੇ ਮੈਂ ਜਸ਼ਨ ਪਾਠ ਸ਼ੁਰੂ ਕਰਾਂ। ਸਲਵਾਤ ਸਾਰੇ ਬੁਲੰਦ ਆਵਾਜ਼ ਨਾਲ ਮਿਲ ਕੇ ਪੜੋ। ਇੱਕ ਹੋਰ ਸਲਵਾਤ ਪੜੋ ਬੁਲੰਦ ਆਵਾਜ਼ ਨਾਲ ਸਾਰੇ। ਪਹਿਲਾ ਕਸੀਦਾ ਬਾਦਸ਼ਾਹ ਹੁਸੈਨ ਅਲੈਹਿ ਸਲਾਤੁ ਵਸਸਲਾਮ। ਸਲਵਾਤ ਪੜ੍ਹਨਾ ਬਹੁਤ ਅਜ਼ੀਮ ਇਬਾਦਤ ਦੇ ਢੇਰ ਸਾਰੇ ਬੈਠੇ ਪੜ੍ਹਨੀ ਹੈ, ਬੁਲੰਦ ਆਵਾਜ਼ ਨਾਲ ਪੜ੍ਹੋ। ਸ਼ੇਰ ਮੈਂ ਇੱਕੋ ਪੜ੍ਹਨਾ ਹੈ ਤੇ ਸ਼ੇਰ ਬੜਾ ਕਮਾਲ ਬੜਾ ਸੋਹਣਾ ਸੁਣਦੇ ਪਏ ਹੋ। ਮੌਲਾ ਇਮਾਮ ਹੁਸੈਨ ਬਾਦਸ਼ਾਹ ਤੁਹਾਡੀਆਂ ਇੱਜ਼ਤਾਂ ਮਹਿਫੂਜ਼ ਫਰਮਾਵੇ। ਅੱਜ ਮੰਗ ਲੈਣਾ ਸਰਦਾਰਾਂ ਦੇ ਘਰ ਖੁਸ਼ੀ ਹੋਵੇ ਤੇ ਨੌਕਰ ਮੰਗਦੇ ਸੋਹਣੇ ਲੱਗਦੇ। ਠੀਕ ਹੈ, ਅੱਜ ਬਾਦਸ਼ਾਹ ਹੁਸੈਨ ਦੇ ਘਰ ਬਹੁਤ ਬੜੀ ਵੱਡੀ ਖੁਸ਼ੀ ਹੈ। ਅੱਜ ਦੂਜਾ ਮੁਹੰਮਦ ਦੁਨੀਆ ਤੇ ਆਇਆ ਹੈ। ਸਿੱਧਾ ਮੈਂ ਸ਼ਹਿਜ਼ਾਦਾ ਅਲੀ ਅਕਬਰ ਦਾ ਹੀ ਪੜ੍ਹਨਾ ਹੈ। ਪਹਿਲੇ ਇਮਾਮ ਹੁਸੈਨ ਬਾਦਸ਼ਾਹ ਦਾ ਕਸਬ ਸਲਵਾਤ ਸਾਰੇ ਪੜੋ ਬੁਲੰਦ ਆਵਾਜ਼ ਨਾਲ। ਰੱਬ ਸੋਹਣੇ ਦਿੱਤੀਆਂ ਨੇ ਰੱਬ ਸੋਹਣੇ ਦਿੱਤੀਆਂ ਨੇ ਸਾਨੂੰ ਇਹ ਬਸ਼ਾਰਤਾਂ। ਫਰਦ ਸਾਨੀ ਅਦਾਦਾਰਾਂ ਵਾਸਤੇ ਤੋਹਫਾ। ਰੱਬ ਸੋਹਣੇ ਦਿੱਤੀਆਂ ਨੇ ਸਾਨੂੰ ਇਹ ਬਸ਼ਾਰਤਾਂ। ਜਗ ਤੇ ਹੁਸੈਨ ਆਏ ਕਰ ਲੋ ਜ਼ਿਆਰਤਾਂ। ਤੁਹਾਡੀ ਦੱਸਣਾ ਬਾਤ ਹੈ, ਬਹੁਤ ਮਿਹਰਬਾਨੀ। ਪਾਕ ਸੈਯਦਾ ਤੁਹਾਨੂੰ ਕਿਸੇ ਦਾ ਮੁਹਤਾਜ ਨਾ ਕਰੇ। ਰੱਬ ਸੋਹਣੇ ਦਿੱਤੀਆਂ ਸਾਨੂੰ ਇਹ ਬਸ਼ਾਰਤਾਂ। ਜਗ ਤੇ ਹੁਸੈਨ ਆਏ ਕਰ ਲੋ ਜ਼ਿਆਰਤਾਂ। ਤ੍ਰੈ ਸ਼ਬਾਨ ਅਲ ਮੁਅੱਜ਼ਮ ਬਜ਼ਾਹਿਰਨ ਇਮਾਮ ਹੁਸੈਨ ਬਾਦਸ਼ਾਹ ਦਾ ਜ਼ਹੂਰ ਹੋਇਆ। ਸਰਵਰੇ ਕਾਇਨਾਤ ਨੇ ਪੁੱਤਰ ਨੂੰ ਚਾਇਆ, ਤਵਜੋ ਮੇਰੇ ਪਾਸ ਰਹਿ, ਚੁੰਮਿਆ ਤੇ ਹਾਂ ਨਾਲ ਲਾਇਆ। ਇੱਕ ਲੰਮੇ ਜਿਹੇ ਕੱਦ ਵਾਲਾ ਬੰਦੇ ਉਹ ਕਰੀਬ ਆਇਆ, ਉਸ ਆਖਿਆ ਯਾਰ ਰਸੂਲ ਅੱਲਾ ਨਵਾਸੇ ਅੱਗੇ ਵੀ ਆਉਂਦੇ ਨੇ, ਤਵਜੋ ਮੇਰੇ ਪਾਸ ਰਹਿ, ਨਵਾਸੇ ਅੱਗੇ ਵੀ ਆਉਂਦੇ ਨੇ, ਬੜਾ ਜ਼ਿਆਦਾ ਪਿਆਰ ਕਰਦੇ ਪਏ ਹੋ, ਚੁੰਮਦੇ ਪਏ ਹੋ, ਵਜ੍ਹਾ ਕਿਆ ਹੈ? ਕੋਲ ਖਲੋਤਾ ਜਨਾਬ ਸੁਲੇਮਾਨ ਫਾਰਸੀ, ਉਸੇ ਦਾ ਹੱਥ ਨੱਪ ਲਿਆ, ਉਸ ਆਖਿਆ ਤੂੰ ਪੂਰਾ ਮੈਂ ਤੈਨੂੰ ਇਹ ਦੱਸਦਾ, ਵੱਖਰੀ ਜਾਤ ਲੈ ਆਏ। ਹੁਣ ਸਵਾਲ ਕਰਕੇ ਸਵਾਲ ਕੀਤੇ, ਬੜਾ ਪਿਆਰ ਕਰਦੇ ਪੈਣ, ਨਵਾਸੇ ਅੱਗੇ ਵੀ ਆਉਂਦੇ ਨੇ, ਲੇਕਿਨ ਹੁਸੈਨ ਨੂੰ ਜ਼ਿਆਦਾ ਪਿਆਰ ਕਰਦੇ ਪੈਣ, ਵਜ੍ਹਾ ਕਿਆ ਹੈ? ਸ਼ੇਰ ਸੁਣਨਾ ਹੁਸੈਨ ਦੇ ਨਾਂ ਤੇ, ਸਰਕਾਰੇ ਸਲਮਾਨ ਇਸ ਤੇ ਮੁਖਾਤਬ ਹੋ ਕੇ ਆਦੇ ਹਨ। ਪਤਾ ਨਹੀਂ ਹੈ ਤੈਨੂੰ ਕੌਣ ਦੁਨੀਆ ਤੇ ਆਇਆ ਹੈ, ਰੱਬ ਨੇ ਨਬੀ ਨੂੰ ਇਹਦੇ ਵਿੱਚੋਂ ਹੀ ਬਣਾਇਆ ਹੈ। ਪਤਾ ਨਹੀਂ ਹੈ ਤੈਨੂੰ ਕੌਣ ਦੁਨੀਆ ਤੇ ਆਇਆ ਹੈ, ਰੱਬ ਨੇ ਨਬੀ ਨੂੰ ਇਹਦੇ ਵਿੱਚੋਂ ਹੀ ਬਣਾਇਆ ਹੈ।
ਦੇਖੋ ਗੱਲਾਂ ਸਭ ਕਰਨਾ ਹਟਾਰਦਾ ਛੱਡ ਦੇ ਤੂੰ ਗੱਲਾਂ ਸਭ ਕਰਨਾ ਹਟਾਰਦਾ ਉਮਰ ਚੋਖੀ ਤੇਰੀ ਛੱਡ ਤੇ ਸ਼ਰਾਰਦਾ ਮਨਕਬਤ ਸੁਣਾਨੀ ਹੈ ਖੁਦਾ ਕੀ ਗਜ਼ਲ ਕੀ ਵੋ ਪਹਿਲੀ ਫਰਦਸਾਨੀ ਹੈ ਯੇ ਆਜ ਮੁਝੇ ਜਿਸ ਕੀ ਮਨਕਬਤ ਸੁਣਾਨੀ ਹੈ ਖੁਦਾ ਕੀ ਗਜ਼ਲ ਕੀ ਵੋ ਪਹਿਲੀ ਫਰਦਸਾਨੀ ਹੈ ਹੁਸੈਨ ਮੁਝ ਸੇ ਅਲ ਹੁਸੈਨ ਮਿਲੀ ਵਾ ਅਨਾ ਮਿਨ ਅਲ ਹੁਸੈਨ ਹੁਸੈਨ ਮੁਝ ਸੇ ਵੋ ਹੁਸੈਨ ਸੇ ਯੇ ਕੈਸੇ ਹੁਸੈਨ ਮੁਝ ਸੇ ਵੋ ਹੁਸੈਨ ਸੇ ਯੇ ਕੈਸੇ ਖੁਦਾ ਨੇ ਭੇਜ ਕੇ ਅਕਬਰ ਬਤਾ ਦਿਆ ਕਿ ਐਸੇ ਸਲਵਾਤ ਪੜੋ ਸਾਰੇ ਪੜੀ ਕਸੀਦਾ ਇੱਕ ਹਕੀਕਤ ਕਾ ਨਾਮ ਅਕਬਰ ਹੈ ਕਾ ਨਾਮ ਅਕਬਰ ਹੈ ਇੱਕ ਹਕੀਕਤ ਕਾ ਨਾਮ ਅਕਬਰ ਹੈ ਮੁਤਮੇਲ ਜੋ ਹੁਸੈਨ ਕੋ ਕਰ ਦੇ ਉਸ ਮੁਹੱਬਤ ਕਾ ਨਾਮ ਅਕਬਰ ਹੈ ਮੁਤਮੈਨ ਜੋ ਹੁਸੈਨ ਕੋ ਕਰ ਦੇ ਉਸ ਮੁਹੱਬਤ ਕਾ ਨਾਮ ਬੋਲੋ ਮੇਰੇ ਨਾਲ ਅਕਬਰ ਹੈ ਅਕਬਰ ਦੁਨੀਆਂ ਤੇ ਆਇਆ ਜਨਾਬੇ ਸੈਯਦਾ ਜਨਾਬੇ ਅਬਦੁੱਲਾ ਨੂੰ ਫਰਮਾਇਆ ਆਓ ਅੱਜ ਮੇਰੀ ਪੇਕੀ ਹਵੇਲੀ ਵਿੱਚ ਹੁਸੈਨ ਬਾਦਸ਼ਾਹ ਨੂੰ ਮੁਬਾਰਕ ਦੇਵਣ ਚਲੀਏ ਅੱਜ ਜੋ ਮੰਗਸੋ ਬਾਦਸ਼ਾਹ ਹੁਸੈਨ ਅਤਾ ਕਰ ਸਨ ਤੁਰਦੇ ਤੁਰਦੇ ਸਰਕਾਰੀ ਇਮਾਮ ਹੁਸੈਨ ਬਾਦਸ਼ਾਹ ਦੀ ਹਵੇਲੀ ਵਿੱਚ ਆਏ ਪੀਰਾਂ ਨੂੰ ਮੁਬਾਰਕ ਦਿੱਤੀ ਸ਼ਬੀਰ ਫਰਮਾਇਆ ਭੈਣ ਮੰਗ ਜੋ ਕੁਝ ਮੰਗਣੀ ਇਮਾਮ ਹੁਸੈਨ ਅਲੈਹਿ ਸਲਾਤੁ ਵਸਲਾਮ ਫਰਮਾਇਆ ਆਲੀਆ ਮੰਗ ਜੋ ਕੁਝ ਮੰਗਣੇ ਉਸ ਵੇਲੇ ਮੇਰੀ ਪਾਕ ਮਖਦੂਮਾ ਇਮਾਮ ਹੁਸੈਨ ਬਾਦਸ਼ਾਹ ਦੇ ਪਾਸ ਵੇਖ ਕੇ ਜਿਹੜੀ ਗੱਲ ਕੀਤੀ ਹੈ ਬੀਬੀ ਫਰਮਾਨੇ ਨੇ ਔਰ ਕੋਈ ਕਮੀ ਨਹੀਂ ਮੁਝ ਕੋ ਮੇਰੇ ਭਈਆ ਬਤਾਈ ਦੂੰ ਤੁਝ ਕੋ ਤੇਰੀ ਮੇਰਾ ਕੀ ਪਾਕ ਕੋ ਦੇਖੀ ਪਸ ਜ਼ਰੂਰਤ ਕਾ ਨਾਮ ਅਕਬਰ ਹੈ
بادشاہ حسین پتر نو چاہ کے منہ چومیا اکبر بادشاہ دے پاس ویکھیا مسکرا کے جڑی گل کیتی ہے کریم کربلا نے شرارہ اکبر دے پاس ویکھ کے جڑی گل کیتی ہے بے سہاروں کی ایک ٹیکوں میں دو جہاں میں حسین کہوں میں مقدر ہوں دین کالک کا میری قسمت کا نام اکبر ہے ہم لا الہ دی بقا یا حسین بڑا سونا سن دے پے لا الہ دی بقا یا حسین لا الہ دی بقا یا حسین لا الہ دی بقا یا حسین جڑے ہون حلال تیرے بڑن سوال مملوک حشر تائے تیرے کل انبیاء یا حسین تیرے کل انبیاء یا حسین بہت مہربانی بڑا سونا سن دے پیو شیر پڑھن لگا پوری توجہ کرنی ہے انسان دل ہبر چودہ خالق دے آپ بنائے انسان دل ہبر چودہ خالق دے آپ بنائے ان چار محمد چار علی اور حسن بدا ان چار محمد چار علی اور حسن بدو بن آئے جڑا بن کے نہیں بڑھیا او میرا حسین شاہ یا حسین بادشاہ نے دو خط لکھے ایک ذلیل شام دے پاسے ایک امیر کائنات دے پاسے اپنے جانشین بھیجو میں دس دسا سچا کہڑا ہے تے جھوٹا کہڑا ہے ذلیل شام دے پاسوں یزید پلیت آیا امیر کائنات دے پاسوں شہزادہ یمن سرکار حسن مجتبیٰ تشریف لائے دربار لگ گیا اپنا تعارف کرو تم کون ہو میں آؤ اپنا تعارف کرواؤ
یزید میں کیا تعارف کروا، تیرا نام یزید، پیو دا نام ذلیل شام، ماں دا نام تو چھڈو، انہاں کہندی اپنا تعارف مکمل کرواؤ، تیرا نام یزید، پیو دا نام ذلیل شام، ماں دا نام چوک، بچوں مجمے دے بچوں ایک ملنگ اٹھیا بڑا تیز آئی، اس آخیا میدان چاہوں دیا ماوا کا نام لیا جا رہا ہے جنہ کا دامن چند تو صاف ہو گئے، چل کرو مولا اصل بادشاہ ہے جی، اپنا تعارف کرواؤ، تھی کون ہو، کس کے پتر ہو، جہاں مولا حسن بادشاہ نے اپنا تعارف کروایا، اگر جناب کی اجازت ہوگی تو میں جناب کو سیدھا سنا لگا، سلوات بلند آواز پڑھو، پھر بھی بلند آواز سلوات پڑھو، سونا سید تشریف لے مالک خضر کو وڈی زمین دے راستے میں عزادار سلوات سارے پڑھو بلند آواز، جیڑا مولا حسن بادشاہ نے اپنا تعارف کروایا ہے سنائیے قصیدہ اے پروگرام سارے دا، لاجپال فرمانے پین میں وارثا اللہ دے رسول دا، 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 روم دے بادشاہ دے دربار دے وچ امن دا پیغمبر شہزادہ حسن بادشاہ اپنا تعارف کروا رہے، پوری توجہ کرنی ہے، لاجپال فرمانے پین میں وارثا اللہ دے رسول دا، ممبر سجا سنگتا، اے ممبر سجا سنگتا، تو شہر وچ سارے مار جاؤ، میں جو بھی کرا سنگتا، تو شہر وچ سارے مار جاؤ، میں جو بھی کرا سکتا، بڑا کہ تم کی کر سکتے ہو، اپنا تعارف مکمل کرواؤ، تم کون ہو، کس دے پتر ہو، میرے ہاتھ سارے جگ دا نظام، میرے بابے دا کلام، بولو جڑے جشن سن آئے ہو، لاجپال فرمانے پین میرے ہاتھ سارے جگ دا نظام، میرے ہاتھ سارے جگ دا، سب نو منا سنگنا، جڑا مچ میں چوہا کھا کے بولے میں یار تم منا سنگنا، جڑا مچ میں چوہا کھا کے بولیا میں عورت بنا سکتا، بچ ایک بے مراد اٹھا، اس نے آسن مرد تے عورت تواڈے بابے دعوے کی طرح سے زمیناں نوں اسمانوں دے راہ بہتر جان دے، تسی دعوے کردے پئے ہو، کائنات شہنشاہ دل دا مسکرا کے فرماندے نے تو مردا چ لین کی آئی ہے، تو مردا چ لین کی آئی ہے، علی پور چٹھیاں دے بڑا فریق دے جملہ ہے،
ਇਹ ਉੱਠਿਆ, ਇਹ ਉੱਠਿਆ ਤੇ ਬਹਿ ਗਈ। ਕਾਇਨਾਤ ਦਾ ਸ਼ਹਿਨਸ਼ਾਹ ਮੁਸਕਰਾ ਕੇ ਫਰਮਾਉਂਦੇ ਨੇ, ਹੱਦ ਕੋਲੋਂ ਕਦਮ ਵਧਾਉਣਾ ਨਹੀਂ ਚਾਹੀਦਾ, ਔਰਤੋਂ ਕੇ ਮਾਰੀ ਦਾ ਚਿਆਵਣਾ ਨਹੀਂ ਚਾਹੀਦਾ। ਇੱਕ ਹੋਰ ਸਵਾਲ ਪੁੱਛ ਰਹੇ ਸੀਗਾ, ਇਸ ਤੋਂ ਬਾਅਦ ਤੁਹਾਨੂੰ ਦੁਆ ਸਹੀ ਜ਼ਿਆਦਾ ਤਸ਼ਰੀਫ ਫਰਮਾਏ, ਜ਼ਿਆਦਾ ਦੇਰ ਇੰਤਜ਼ਾਰ ਨਾ ਕਰਾਂ, ਪੜ੍ਹੀਏ ਕਿਸੇ ਦਾ ਹੋ ਕੀ ਦੱਸਾਂ ਇਸ ਬਦਲ ਜਪਦੇ ਵਾਲੀ ਦੀ।